ਬਈ ਅੱਜ ਤਾਂ ਆ ਜੀ ਫਿਰ ਉਹ ਕਿਹੜੀ ਗੱਲ ਹੈਗੀ ਜਦੋਂ ਅਸੀਂ ਗਲਤ ਬਣਾਈ ਦੀ ਚੀਜ਼ ਨੂੰ ਕੰਟਰੋਵਰਸੀ ਕਰਨ ਵਾਲੇ ਨੇ ਆਪਣੇ ਕੰਮ ਕਰਨੇ ਆ ਰੱਬ ਨੇ ਉਹਨਾਂ ਨੂੰ ਬਖਸ਼ਿਆ ਕਿਸੇ ਦਾ ਪੇਜ ਥੱਲੇ ਜਾਂਦਾ ਹੁੰਦਾ ਮਾੜਾ ਮੋਟਾ ਅਗਲਾ ਕਰ ਲੈਂਦਾ ਕਰ ਲੈਂਦੇ ਕਿ ਨਹੀਂ ਅੱਜ ਕੱਲ੍ਹ ਕਲਾਕਾਰ ਇਸੇ ਕੰਮ ਵੀ ਆਉਂਦੇ ਆ ਨਾ ਇਕੱਲੀਆਂ ਫਿਲਮਾਂ ਦੇ ਵੀ ਨਹੀਂ ਆਉਂਦੇ ਅਸੀਂ ਕਈ ਚੀਜ਼ਾਂ ਦੇ ਟਾਰਗੇਟ ਹੁੰਦੇ ਆ ਪੰਜ ਛੇ ਸਾਲ ਦੇ ਵਿੱਚ ਇੱਕ ਦਹਾਕਾ ਹੁੰਦਾ ਰਾਜਨੀਤੀਆਂ ਬਦਲਦੀਆਂ ਸਰਕਾਰਾਂ ਬਦਲਦੀਆਂ ਹੁਣ ਕਦੇ ਆਪਾਂ ਸੋਚਿਆ ਸੀ ਵੀ ਦੋ ਪਾਰਟੀਆਂ ਨੂੰ ਛੱਡ ਕੇ ਤੀਜੀ ਆ ਜੂਗੀ ਅਸੀਂ ਫਿਲਮ ਬਣਾ ਕੇ ਦੱਸਿਆ ਉਹ ਸਵਾਲ ਦਾ ਜਵਾਬ ਕਿ ਸਾਡਾ ਪੰਜਾਬ ਇੱਦਾਂ ਦਾ ਨਹੀਂ ਇੱਦਾਂ ਦਾ ਨਾ ਹੀ ਵਾਈਟ ਪੰਜਾਬ ਤੁਸੀਂ ਸਮਝਾਇਆ ਤਾਂ ਹੈ ਹੁਣ ਮੈਂ 500 ਸ਼ਬਦਾਂ 'ਚ ਬਈ ਹੁਣ ਦੁਬਾਰੇ ਦੱਸਾਂ ਬਈ ਅੱਜ ਤਾਂ ਆ ਜੀ ਫਿਰ ਉਹ ਕਿਹੜੀ ਗੱਲ ਹੈਗੀ ਜਦੋਂ ਅਸੀਂ ਗਲਤ ਬਣਾਈ ਦੀ ਚੀਜ਼ ਨੂੰ ਕੰਟਰੋਵਰਸੀ ਕਰਨ ਵਾਲੇ ਨੇ ਆਪਣੇ ਕੰਮ ਕਰਨੇ ਆ ਰੱਬ ਨੇ ਉਹਨਾਂ ਨੂੰ ਬਖਸ਼ਿਆ ਕਿਸੇ ਦਾ ਪੇਜ ਥੱਲੇ ਜਾਂਦਾ ਹੁੰਦਾ ਮਾੜਾ ਮੋਟਾ ਅਗਲਾ ਕਰ ਲੈਂਦਾ ਕਰ ਲੈਂਦੇ ਕਿ ਨਹੀਂ ਅੱਜ ਕੱਲ੍ਹ ਕਲਾਕਾਰ ਇਸੇ ਕੰਮ ਵੀ ਆਉਂਦੇ ਆ ਨਾ ਇਕੱਲੀਆਂ ਫਿਲਮਾਂ ਦੇ ਵੀ ਨਹੀਂ ਆਉਂਦੇ ਅਸੀਂ ਕਈ ਚੀਜ਼ਾਂ ਦੇ ਟਾਰਗੇਟ ਹੁੰਦੇ ਆ ਇਹਦੇ ਸਮਾਂ ਵਕਤ ਠੀਕ ਹੈ ਤੁਸੀਂ ਸਿਕੰਦਰ ਜਦੋਂ ਵੇਖੀ ਤੁਹਾਡੀ ਉਮਰ ਕਿੰਨੀ ਸੀ ਵਨ ਤੀਹ ਸਾਲ ਹੁਣ ਤੁਸੀਂ 40 ਦੇ ਹੋਗੇ ਮੈਨੂੰ ਤਾਂ ਬਾਈ 25 ਸਾਲ ਦਾ ਲੱਗੀ ਨਾ ਹੁਣੀ ਕਿੰਨੀ ਆ ਹੁਣ ਤੁਹਾਡੀ ਸੱਚ ਸੱਚ ਦੱਸੋ ਬਾਈ ਨਹੀਂ ਸਿਕੰਦਰ 2 ਸਿਕੰਦਰ 1 ਦੀ ਗੱਲ ਕਰਦਾ ਮੈਂ ਹੈ ਨਾ ਸਿਕੰਦਰ 1 ਸਿਕੰਦਰ 2 ਨੂੰ ਡਿਫਰੈਂਟ ਸੀਗੀ ਅਲੱਗ ਪੋਲਿਟਿਕਸ ਸੀ ਹੋਰ ਸੀ ਹੈ ਨਾ ਯੂਨੀਵਰਸਿਟੀ ਪਾਸ ਹੋ ਗਈ ਬੰਦਿਆਂ ਦੀ ਕਹਾਣੀ ਵੀ ਸੀ ਉਹਦੇ ਵਿੱਚ ਹੈ ਸੋ ਹੁਣ ਜੇ ਵਾਈਟ ਪੰਜਾਬ ਆਈ ਹੈ ਤਾਂ ਮਤਲਬ 2019 20 21 22 23 5-6 ਸਾਲ ਹੋ ਗਏ 5-6 ਸਾਲ ਦੇ ਵਿੱਚ ਇੱਕ ਦਹਾਕਾ ਹੁੰਦਾ ਰਾਜਨੀਤੀਆਂ ਬਦਲਦੀਆਂ ਸਰਕਾਰਾਂ ਬਦਲਦੀਆਂ ਹੁਣ ਕਦੇ ਆਪਾਂ ਸੋਚਿਆ ਸੀ ਵੀ ਦੋ ਪਾਰਟੀਆਂ ਨੂੰ ਛੱਡ ਕੇ ਤੀਜੀ ਆ ਜੂਗੀ ਰੂਲਿੰਗ ਪਾਰਟੀ ਤੀਜੀ ਆ ਨਾ ਜਿਹੜੀ ਕਦੇ ਅੱਜ ਤੋਂ ਲੈ ਕੇ 10 ਸਾਲ ਜਦੋਂ 7 ਸਾਲਾਂ ਨੂੰ ਫਿਲਮ ਬਣੀ ਹੈ ਸੋਚਿਆ ਵੀ ਨਹੀਂ ਸੀ ਆਪਾਂ ਵੀ ਕੋਈ ਪਾਰਟੀ ਵੀ ਆ ਜੂਗੀ ਸੋਚਿਆ ਹੀ ਨਹੀਂ ਸੀ ਤੀਜੀ ਪਾਰਟੀ ਆ ਜੂਗੀ ਸੋ ਜੇ ਤੀਜੀ ਪਾਰਟੀ ਉੱਥੇ ਤਾਂ ਮਾਹੌਲ ਵੀ ਵੱਖਰਾ ਹੋਊਗਾ ਹੈ ਨਾ ਐਡੀਸ਼ਨ ਹੁੰਦੀ ਹੈ ਸਮਾਜ ਦੇ ਵਿੱਚ ਨਵੀਆਂ ਚੀਜ਼ਾਂ ਆਉਂਦੀਆਂ ਇਨਵਾਇਰਮੈਂਟ ਬਦਲਦਾ ਨਵੀਆਂ ਬਿਲਡਿੰਗਾਂ ਉਸਰਦੀਆਂ ਨਵੇਂ ਕਿਰਦਾਰ ਉਸਰਦੇ ਆ ਨਵੇਂ ਚਿਹਰੇ ਉਸਰਦੇ ਆ ਨਵੇਂ ਬੱਚੇ ਜੰਮਦੇ ਆ ਪੁਰਾਣੇ ਚਿਹਰੇ ਚਲੇ ਜਾਂਦੇ ਆ ਸੋ ਇਹੀ ਡਿਫਰੈਂਸ ਆ ਇਹਦੇ ਵਿੱਚ ਤੁਹਾਨੂੰ ਦੇਖਣ ਨੂੰ ਹਾਲਾਤ ਤੁਹਾਨੂੰ ਦੱਸਿਆ ਅੱਜ ਤੋਂ 20,000 ਸਾਲ ਦੀਆਂ ਕਿਤਾਬਾਂ ਚੱਕ ਲਓ ਜਾ ਜੋ ਹਰ ਇੱਕ 'ਚ ਲਿਖਿਆ ਹੋਇਆ ਕਿ ਅੱਜ ਹਾਲਾਤ ਠੀਕ ਨਹੀਂ ਹਨ ਚੰਗੇ ਆਉਣਗੇ ਤਾਂ ਕੰਮ ਕਰਾਂਗੇ ਸੋ ਅਸੀਂ ਜਿਹੜੇ ਚੰਗੇ ਨਹੀਂ ਹੈਗੇ ਉਹਨਾਂ ਲਈ ਕੰਮ ਕਰਦੇ ਹਾਂ ਤਾਂ ਕਿ ਫਿਲਮ ਇੱਕ ਇਹੋ ਜਿਹਾ ਮਾਧਿਅਮ ਹੈ ਜਿਹਨੂੰ ਵੇਖ ਕੇ ਯੂਥ ਬਹੁਤ ਇੰਸਪਾਇਰ ਹੁੰਦਾ ਸੰਜੇ ਦੱਤ ਨੇ ਇੱਥੇ ਥੋੜ੍ਹੇ ਜਿਹੇ ਵਾਲ ਰੱਖੇ ਸੀਗੇ ਫਿਲਮ ਸਾਜਨ ਸੀ ਪਤਾ ਨਹੀਂ ਕਿਹੜੀ ਆਈ ਸੀ ਮੈਨੂੰ ਲੱਗਦਾ ਚੰਗੇ ਵੀ ਨਹੀਂ ਲੱਗਦੇ ਹੋਣੇ ਕਿਸੇ ਦੇ ਰੱਖੇ ਹੋਏ ਨਾ ਅਤੇ ਸਾਰੇ ਯੂਥ ਨੇ ਰੱਖੇ ਹੋਏ ਆ ਉਸ ਟਾਈਮ ਦੇ ਵਿੱਚ ਕੋਈ ਇਹੋ ਜਿਹਾ ਨੋਟ ਵੀ ਸਿੰਗਲ ਪਰਸਨ ਮੁੰਡਾ ਸੀਗਾ ਜਿਹਨੇ ਉਹ ਵਾਲ ਨਹੀਂ ਰੱਖੇ ਜਿਹਨੇ ਬੈਲ ਬਾਟਮ ਨਾ ਪਾਈ ਹੋਵੇ ਕਿਵੇਂ ਕਹਿ ਦਾਂਗੇ ਸਿਨੇਮੇ ਦਾ ਪ੍ਰਭਾਵ ਨਹੀਂ ਹੈਗਾ ਸੋਸ਼ਲ ਮੀਡੀਆ ਦਾ ਪ੍ਰਭਾਵ ਨਹੀਂ ਹੈਗਾ ਸੋ ਇਸੇ ਕਰਕੇ ਫਿਲਮ ਬਣਾਈ ਹੈ ਬਾਈ ਦਾ ਸਵਾਲ ਜੀ ਵੀ ਫਿਲਮ 'ਚ ਹੀ ਦੱਸਾਂਗੇ ਵੀ ਪੰਜਾਬ ਦੇ ਵਿੱਚ ਚਿੱਟਾ ਹੀ ਨਹੀਂ ਹੈ ਮੈਂ ਸਾਰੀਆਂ ਇੰਟਰਵਿਊਆਂ 'ਚ ਪਹਿਲਾਂ ਦੱਸਿਆ ਕਿ ਸਭ ਤੋਂ ਪਹਿਲਾਂ ਦਾਤਣਾ ਤੋਂ ਬਾਅਦ ਇੱਕ ਇਨਵੈਂਟ ਹੋਇਆ ਸੀਗਾ ਕੋਲਗੇਟ ਜਦੋਂ ਬ੍ਰਸ਼ ਕਰਨ ਲੱਗੇ ਸੀ ਮੈਂ ਤਾਂ ਸਕੂਲ ਕਰਕੇ ਵੀ ਨਹੀਂ ਜਾਂਦਾ ਪ੍ਰੇਅਰ 'ਚ ਖੜਾ ਹੁੰਦਾ ਸੀ ਮੈਨੂੰ ਐਂ ਨਹੀਂ ਸੀ ਪਤਾ ਕਰੀਦਾ ਕਿਵੇਂ ਇਹ ਵੀ ਦਾਤਣ ਦਾ ਮੰਨਿਆ ਉਦੋਂ ਬਾਅਦ ਉਹ ਇੰਨੀ ਐਡਵਰਟਾਈਜ਼ਮੈਂਟ ਹੋਈ ਕੋਲਗੇਟ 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 7-8 ਸਾਲਾਂ ਬਾਅਦ ਇਹ ਕੰਪਨੀ ਨੇ ਕੱਢਿਆ ਵੀ ਹੋਰ ਵੀ ਹੋ ਸਕਦਾ ਉਹਨਾਂ ਨੇ ਕੱਢਿਆ ਪੈਪਸੂਡੈਂਟ ਮੇਰੇ ਵਰਗਾ ਦੁਕਾਨ ਤੇ ਗਿਆ ਕਹਿੰਦਾ ਯਾਰ ਕੋਲਗੇਟ ਦਾ ਪੈਪਸੂਡੈਂਟ ਨਹੀਂ ਸੋ ਉਹਨਾਂ ਦੇ ਮਤਲਬ ਵੀ ਪੈਪਸੂਡੈਂਟ ਵੀ ਕੋਲਗੇਟ ਹੀ ਆ ਸੇਮ ਰਾਈਟ ਹੁਣ ਤੁਸੀਂ ਇੰਨਾ ਕੁ ਭੁਗਤਾ ਲਿਆ ਚਿੱਟੇ ਨੂੰ ਫਿਲਮਾਂ ਦੇ ਵਿੱਚ ਸੋਸ਼ਲ ਮੀਡੀਆ ਦੇ ਵਿੱਚ ਜਿਹਨਾਂ ਦੇ ਫੋਲੋਅਰ ਨਹੀਂ ਹੈਗੇ ਚਿੱਟੇ ਨੂੰ ਟਾਰਗੇਟ ਹੋਰ ਮੈਨੂੰ ਐਂ ਦੱਸੋ ਇੱਥੇ ਇੱਥੇ ਨੌਜਵਾਨ ਬੈਠੇ ਨੇ ਸਾਰੇ ਕਿਸਾਨੀ ਮੇਲਾ ਕਹਿ ਸਕਦੇ ਹਾਂ ਉਹਨੂੰ ਕਿਸਾਨ ਯੂਨੀਅਨ ਨੇ ਜੋ ਆਪਣਾ ਜਿੱਤਿਆ ਯੂਥ ਦੇ ਨਾਲ ਜਿੱਤਿਆ ਨਾ ਐਜੀਟੇਸ਼ਨ ਜਿਹੜਾ ਸੀਗਾ ਉੱਥੇ ਸਾਰਾ ਯੂਥ ਨੇ ਜੇ ਨਾ ਉੱਥੇ ਵੋਟ ਰਾਈਟਾਂ ਦੀਆਂ ਰਾਟਾਂ ਪੈਂਦੀਆਂ ਜਾਂ ਹੋਰ ਨਾ ਪੈਂਦਾ ਜਿੱਤ ਲੈਂਦੇ ਨਹੀਂ ਜਿੱਤ ਲੈਣਾ ਬੈਰੀਕੇਡ ਖਿੱਚ ਲੈਂਦੇ ਪਹਿਲਾਂ ਵੀ ਤਾਂ ਕਿਸਾਨ ਯੂਨੀਅਨ ਕਰਦੇ ਹੀ ਆ ਸੰਘਰਸ਼ ਕਿਹੜਾ ਚਿੱਟਾ ਲਾਉਂਦਾ ਸੀ ਉਹ ਸਰਹੱਦ ਤੇ ਬਹਿ ਕੇ ਦਿੱਲੀ ਦੇ ਵੀ ਜਿਹੜੇ ਐਂ ਕੰਮ ਕਰ ਲੈਂਦੇ ਠੀਕ ਹੈ ਕਬੱਡੀ ਪੰਜਾਬ ਦੇ ਟੌਪ ਤੇ ਚੱਲਦੀ ਆ ਜਾਂ ਹੋਰ ਐਡੇ ਐਡੇ ਮੁੰਡੇ ਨੇ ਮੈਂ ਤਾਂ ਤੁਹਾਨੂੰ ਜ਼ਿੰਦਗੀ ਦੇ ਵਿੱਚ ਤੁਸੀਂ ਤੁਰਦੇ ਫਿਰਦੇ ਹੋ ਕਿੰਨੇ ਕੁ ਬੰਦੇ ਮਿਲਦੇ ਆ ਤੁਹਾਨੂੰ ਚਿੱਟਾ ਲਾਉਂਦੇ ਹਰ ਇੱਕ ਤਰ੍ਹਾਂ ਦੀ ਕਿਸਮ ਹੈ ਸਮਾਜ ਦੇ ਵਿੱਚ ਅਤੇ ਉਹ ਵੀ ਇੱਕ ਕਿਸਮ ਹੈਗੀ ਆ ਚਿੱਟੇ ਕਦੇ ਮੈਨੂੰ ਐਂ ਦੱਸੋ ਚਿੱਟੇ ਪਾਣੀਆਂ ਦਾ ਚਿੱਟੇ ਦੁੱਧ ਦਾ ਚਿੱਟੇ ਮਾਂ ਦੇ ਦੁੱਧ ਦਾ ਚਿੱਟੀ ਬਾਪੂ ਦੀ ਪੱਗ ਦਾ ਜਿਹਦੀ ਇੱਜ਼ਤ ਕਰਦੇ ਚਿੱਟੀ ਬਾਪੂ ਦੀ ਦਾੜੀ ਦਾ ਚਿੱਟੇ ਕਫਨ ਦਾ ਚਿੱਟੇ ਕੁੜਤੇ ਪਜਾਮਿਆਂ ਦਾ ਕਦੇ ਕਿਸੇ ਨੇ ਜ਼ਿਕਰ ਕੀਤਾ ਆਪਾਂ ਪਾ ਕੇ ਮੁਕਤਸਰ ਤੋਂ ਬਣਾ ਕੇ ਤਾਂ ਚੱਲ ਪੈਂਦੇ ਚਿੱਟਾ ਕੁੜਤਾ ਪਜਾਮਾ ਉਹਦੀ ਵੈਲਿਊ ਸਾਨੂੰ ਗੁੱਚੀ ਤੋਂ ਵੱਧ ਲੱਗਦੀ ਹੈ ਉਹਦਾ ਤਾਂ ਕਦੇ ਜ਼ਿਕਰ ਹੀ ਨਹੀਂ ਕਰਦੇ ਆਪਾਂ ਕੋਰਾ ਕਾਗਜ਼ ਜਿਹੜਾ ਬੱਚਾ ਜੰਮਦਾ ਜਵਾਨੀ ਹੈ
बनाने तो उन्होंने समाज है ना, घरों तो हसन खेड नहीं आता। एक मेरी सहेली होगी यूनिवर्सिटी के हसागे खेडा यूनिवर्सिटी पर गीत गावे चंगी मैमरिया बनावे विह करावे चंदगी चंगी जिंदगी बसर करा कि ख्वाब नहीं होंगे। तुम भी यूनिवर्सिटी चाहे ख्वाब तो ही लैके गए जी ना, सिरजदा तक समाज ही है। सो चिट्टा एक चीज न भंडना, मैं कहना काका अज हाई पचा हर एक लैके बह जूगा माइक भी ये खिलाफ बोलने। पंजाब एक ऐसा सूबा सारे हिंदुस्तान चो सारे हिंदुस्तान को रोटी दिता, कणक का तो कदम जिक्र नहीं किया, सब तो वह होंगी है पंजाब कितों आदि चौल भी चिट्टे है, सब तो वह पंजाब लादा झोना इन्हें जिक्र किया, कपाह भी चिट्टी है पंजाब दे विचों पैदा होंगी है, कपड़ा बनता लोग तन ढकते हैं, वह तो कदम किसी ने जिक्र ही नहीं किया। ये तो सानू भी सोचना चाहिए भी असं कि चीज़ का जिक्र करना, जे अपने ही देश में आप बाहर जाके भंडन लग जाएंगे। मैं इंग्लैंड शूटिंग करता गलियां टीके लाता लोग, मैं अमेरिका जाओ एल ए के डाउन टाउन के टीके लोगों के हाथों से देखते हैं भी किन्ना लाने हैं, सारे वर्ल्ड है मनिया पंजाब किसी हज यूथ नशा है मुड़ लियावे करते पे हैं मेहनत सारे लगे हुए हैं सारे ए नहीं जान देंगे, पर असं वो चिट्टिया चीज़ा भी दिखाई हैं जिड़िया की लड़ आ दिखाने की।